ਵਾਹਿਗੁਰੂ ਜੀ। ਤੁਸੋ ਨਾਨਾਥ ਅਨਾਥ ਨਮੋ ਸਰ, ਤੁਸੋ ਨਾਦਾਨੀ ਨਮੋ ਸੋ ਭਿਖਾਰੀ, ਮੋਸੋ ਨਾ ਦੀਨ ਦਿਆਲ ਨਾ ਤੋ ਸਰ, ਮੋਸੋ ਅਗਿਆਨ ਨਾ ਤੋ ਸੋ ਵਿਚਾਰੀ, ਮੋਸੋ ਨਾ ਪਤਿਤ ਨਾ ਪਾਵਨ ਤੋ ਸਰ, ਮੋਸੋ ਬਿਕਾਰੀ ਨਾ ਤੋਸੋ ਉਪਕਾਰੀ, ਮੇਰੇ ਹੈ ਅਵਗੁਣ ਤੋਂ ਗੁਣ ਸਾਗਰ, ਜਾਤਰ ਸਾਤਲ ਓਟ ਤੁਹਾਰੀ, ਮੇਰੇ ਹੈ ਅਵਗੁਣ ਤੋਂ ਗੁਣ ਸਾਗਰ, ਜਾਤਰ ਸਤਲ ਓਟ ਤੁਹਾਰੀ। ਪਰਮ ਸਤਿਕਾਰਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਜੁਰ ਬੈਠੀ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ। ਦਸ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਭਾਈ ਅਮਨਦੀਪ ਸਿੰਘ ਜੀ ਨੇ ਆਪ ਸੰਗਤਾਂ ਦੇ ਦਰਸ਼ਨ ਕੀਤੇ, ਦਸ ਤੋਂ ਬਾਅਦ ਵੀ ਭਾਈ ਗੁਰਪ੍ਰੀਤ ਸਿੰਘ ਜੀ ਲਾਂਡਰਾਵੀਰ ਜੀ ਉਹ ਸੰਗਤਾਂ ਦੇ ਦਰਸ਼ਨ ਕਰਨਗੇ, ਜੋ ਕਿ ਭਾਈ ਸਾਹਿਬ ਜੀ ਵੀ ਉੱਧਰੋਂ ਭਾਈ ਗੁਰਪ੍ਰੀਤ ਸਿੰਘ ਜੀ ਵੀ ਦਸ ਨੂੰ ਬੈਠ ਕੇ ਅਸੀਸਾਂ ਦੇ ਰਹੇ ਨੇ, ਸੰਗਤ ਵੀ ਅਸੀਸਾਂ ਦੇ ਰਹੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ। ਕੁਝ ਕੁ ਸਮਾਂ ਜਿਵੇਂ ਗੁਰਮੁਖਾਂ ਨੇ ਹੁਕਮ ਕੀਤਾ ਹੈ, ਦਾਸ ਗਰੀਬ ਦੇ ਸਿਰ 'ਤੇ ਹੱਥ ਰੱਖੇ ਸਤਿਗੁਰ ਕੁਝ ਵਿਚਾਰਾਂ ਦੀ ਸੇਵਾ ਲੈਣ ਜੀ। ਆਓ ਜੀ, ਸਭ ਤੋਂ ਪਹਿਲਾਂ ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਈਏ। ਸਾਰੀ ਸੰਗਤ ਦੋਵੇਂ ਹੱਥ ਜੋੜ ਕੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਓ ਜੀ, ਪਿਆਰ ਦੇ ਵਿੱਚ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੇਵੀਏ ਆਪਣਾ, ਸਤਿਗੁਰ ਸੇਵੀਏ ਆਪਣਾ, ਸਤਿਗੁਰ। ਗੁਰੂ ਨਾਨਕ ਦੇ ਪਿਆਰ ਦੇ ਵਿੱਚ ਮਹਿਸੂਸ ਕਰਿਓ, ਉਹ ਗੁਰੂ ਨਾਨਕ ਸਾਡੇ ਨਾਲ ਹੈ। ਪਿਆਰ 'ਚ ਜਪਣਾ ਗੁਰਮੁਖੋ, ਜਿਵੇਂ ਭਾਈ ਸਾਹਿਬ ਨੇ ਦੱਸਿਆ ਨਾ, 550 ਸਾਲ ਇਵੇਂ ਮਨਾਈਏ। ਇਹ ਸਾਰੇ ਗੁਰਮੁਖ ਪਿਆਰੇ ਭਾਈ ਬ੍ਰਹਮਜੀਤ ਸਿੰਘ ਖਾਲਸਾ ਜੀ ਜਿੰਨੇ ਇਹਨਾਂ ਦੇ ਨਾਲ ਸਹਿਯੋਗੀ ਨੇ, ਅੱਜ ਗੁਰੂ ਨਾਨਕ ਪਾਤਸ਼ਾਹ ਦਾ 550 ਸਾਲਾਂ ਮਨਾ ਰਹੇ ਹੋ, ਤਾਂ ਆਓ ਪਿਆਰ 'ਚ ਇਹ ਪੰਕਤੀਆਂ ਪੜ੍ਹੀਆਂ। ਜਦੋਂ ਕਹਿੰਦਾ ਆਪਣਾ ਸਤਿਗੁਰੂ ਸੇਵੀ ਆਪਣਾ, ਇੱਕ ਅੰਦਰ ਚਾਹ ਪੈਦਾ ਹੋ ਜਾਵੇ ਗੁਰਮੁਖੋ, ਇੱਕ ਅੰਦਰ ਰੀਝ ਪੈਦਾ ਹੋ ਜਾਵੇ, ਅੰਦਰ ਖੁਸ਼ੀ ਪੈਦਾ ਹੋਵੇ, ਆਨੰਦ ਪੈਦਾ ਹੋਵੇ, ਇੱਕ ਪਿਆਰ ਦੇ ਵਿੱਚ ਸਾਰੀ ਸੰਗਤ। ਸਤਿਗੁਰ ਸੇਵੀਏ ਆਪਣਾ, ਸਤਿਗੁਰ ਸੇਵੀਏ ਆਪਣਾ, ਸਤਿਗੁਰ। ਆਪਣੇ ਦਾ ਨਾਮ ਕੀ ਹੈ ਜੀ? ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ, ਧੰਨ ਗੁਰੂ ਨਾਨਕ, ਧੰਨ ਬਾਬਾ ਨਾਨਕ। ਸਤਿਗੁਰ ਸੇਵੀਏ ਆਪਣਾ, ਸਤਿਗੁਰ ਸੇਵੀਏ ਆਪਣਾ, ਫਿਰ ਕੀ ਮਿਲੇਗਾ? ਪਾਈਏ ਨਾਮ ਅਪਾਰ, ਪਾਈਏ ਨਾਮ ਅਪਾਰ। ਪੌਜਲ ਡੁੱਬਦਿਆਂ ਕੱਢ ਲਏ, ਪੌਜਲ ਡੁੱਬਦਿਆਂ ਕੱਢ ਲਏ। ਆਹ,
हर दात करे दतार, हर दात करे दतार। तन तन से शाह है, तन तन से शाह है। केड़े जिन्हों को माया जाती है, जिन्हें कोठियां वड्डियां नहीं, केड़े जो नाम करे व्यापार, जो नाम करे व्यापार। आ शाह जी बन जा रे सिख आम दे, बन जा रे सिख आम दे। शब्द लंगावन हार, शब्द लंगावन हार। सारे जन नानक जिनको कृपा पई, जन नानक जिनको कृपा पई। तिन सेवया सिरजनहार, तिन सेवया सिरजनहार। सतगुरु सेवीए अपना, पाइए नाम अपार। भौजल डुबद्या कढ ले हर दात करे दतार। धन धन से शाह है जे नाम करे व्यापार। बन जा रे सिख आमदे शब्द लंघावन हार। जन नानक जिनको कृपा पई, तिन सेविया सिरजनहार। बोलो तिन सेविया। गुरु नानक दे प्यार दे विच बैठे हो भाई लैणा जी, पहली बार जो गुरु नानक की शरण में आए ना, शाम का समा सी गुरमुखो, संध्या वेले जदों दीवान लगे, शब्द की कथा हुई, सतसंग होया, सतसंगत की जदों समाप्ति हुई ना, भाई लैणा जी गलत पला पाया, दस वल गुरमुखो वेख्यो, गल वल गलत पला पाया, दोवें हाथ जोड़ के गुरु नानक दे कोल आ गए जी। तो गुरु नानक जी ने पता की आख्या, कहिंदे धन गुरु नानक जी, तुहाडे चरणा दे विच आ के मैनू बड़ा रस आया। तुहाडे सिख जदों जपदे ने ना, शब्द का जाप करते ने, किहड़े शब्द का संगत जी, वाहगुरु वाहगुरु वाहगुरु। तुहाडे सिख जदों शब्द का जाप करते ने, बड़ा आनंद आता है। तुहाडे चरणा च एक बेनती है, सतगुरु जी कृपा करो, मैनू भी अपने चरणा दे विच रखियो, हुण मैनू भी अपने कोल रखियो हुण। तो गुरु नानक पातशाह अगों पता की कहिंदे, भाई लैणा जी ने की आख्या, संगत जी सतगुरु मैनू भी अपने कोल रखियो हुण। बोलो सतगुरु मैनू भी अपने। तो गुरु नानक पातशाह पता की कहिंदे, कहिंदे ओ भाई लैणिया, जे साडे कोल रहना ना, तू साडियां कुछ गल्लां मननियां पैणगियां। सतगुरु जी हुक्म करो। सतगुरु जी कहिंदे पहला वचन तेरे वास्ते ए ही, ओ भाई लैणा जी, जे साडे कोल रहना है तां पिछल रात जागना पवेगा, गज के आखो सतनाम। अच्छा सतगुरु पिछल रात जागना पवेगा। हाँ भाई लैणिया, पिछल रात जागना पवेगा। अगो भाई लैणा जी फिर बेनती करते ने, भाई लैणा जी फिर अगों बेनतियां पे करते ने, तो गुरु नानक पातशाह अगला राह दसते ने। वह राह केवल भाई लैणा जी ने दसिया, आने वाले समुचे सिख जगत को गुरमुखो वह राह दसता, आने वाले समुचे जगत गुरु नानक नाम लेवा वह राह दसता। वह राह की सी गुरमुखो सुने, हुण तुहानू बड़ा आनंद आएगा। भाई लैणा जी बेनती करनगे, गुरु नानक पातशाह अगला राह दसणगे। सतगुरु पिछल रात जगना पवेगा, हाँ लैणिया, सतगुरु जी फिर जाके करना की है। तो गुरु नानक पातशाह जी कहते, फिर जाके नदी ते इनान करके आना है, गज के आखो सतनाम। सतगुरु पिछल रात जाग भी पिया, नदी ते इनान भी कर लिया, फिर इनान करके फिर करना की है। सतगुरु कहते फिर इतने आके चौंकड़ा मार लेना है, मारो चौंकड़े तुसी सारे।
ਸਤਿਗੁਰੂ ਜੀ ਪਿਛਲੀ ਰਾਤ ਜਾਗ ਵੀ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਫਿਰ ਚੌਂਕੜਾ ਵੀ ਮਾਰ ਲਿਆ, ਚੌਂਕੜਾ ਮਾਰ ਕੇ ਫਿਰ ਕਰਨਾ ਕੀ ਹੈ? ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਭਾਈ ਲੈਣੇ ਆ, ਫਿਰ ਚੌਂਕੜਾ ਮਾਰ ਕੇ ਸ਼ਬਦ ਦੀ ਕਮਾਈ ਕਰਨੀ ਹੈ। ਸਤਿਗੁਰੂ ਕਿਹੜੇ ਸ਼ਬਦ ਦੀ? ਸਤਿਗੁਰੂ ਕਹਿੰਦੇ ਇਹ ਸ਼ਬਦ ਦੀ ਕਮਾਈ ਕਰਨੀ, ਕਿਹੜੇ? ਵਾਹਿਗੁਰੂ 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 ਗੱਜ ਕੇ। ਕੇਵਲ 7-8 ਮਿੰਟ ਆਪਣੇ ਬਾਕੀ ਰਹਿ ਗਏ ਗੁਰਮੁਖ ਗੱਜ ਕੇ ਵਾਹਿਗੁਰੂ। ਸਤਿਗੁਰੂ ਤੁਹਾਡੀ ਕਿਰਪਾ ਦੇ ਨਾਲ ਪਿਛੇ ਦਾ ਜਾਗ ਵੀ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਚੌਂਕੜਾ ਵੀ ਮਾਰ ਲਿਆ। ਸਤਿਗੁਰੂ ਜੀ ਚੌਂਕੜਾ ਮਾਰ ਕੇ ਤੁਹਾਡੀ ਕਿਰਪਾ ਨਾਲ ਕੁਝ ਸਮਾਂ ਸ਼ਬਦ ਦੀ ਕਮਾਈ ਵੀ ਕਰ ਲਈ, ਫਿਰ ਸਤਿਗੁਰੂ ਉਸ ਤੋਂ ਬਾਅਦ ਕੀ ਕਰਨਾ ਫਿਰ? ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਫਿਰ ਜਪਜੀ ਸਾਹਿਬ ਦਾ ਪਾਠ ਕਰਨਾ ਪ੍ਰੇਮ ਦੇ ਨਾਲ। ਸਤਿਗੁਰੂ ਜਪਜੀ ਸਾਹਿਬ ਦਾ ਪਾਠ ਵੀ ਕਰ ਲਿਆ, ਫਿਰ ਉਸ ਤੋਂ ਬਾਅਦ ਕੀ ਕਰਨਾ ਹੈ? ਸਤਿਗੁਰੂ ਕਹਿੰਦੇ ਉਸ ਤੋਂ ਬਾਅਦ ਫਿਰ ਸੰਗਤ ਦੀ ਸੇਵਾ ਕਰਨੀ ਹੈ, ਆਏ ਗਏ ਅਤਿਥੀ ਦੀ ਸੇਵਾ ਕਰਨੀ ਹੈ। ਅੱਛਾ ਸਤਿਗੁਰੂ ਜੀ, ਸਤਿਗੁਰੂ ਦੀ ਤੁਹਾਡੀ ਕਿਰਪਾ ਦੇ ਨਾਲ ਪਿਛਲੀ ਰਾਤ ਜਾਗ ਪਿਆ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਚੌਂਕੜਾ ਵੀ ਮਾਰ ਲਿਆ, ਸ਼ਬਦ ਦੀ ਕਮਾਈ ਵੀ ਕਰ ਲਈ, ਜਪਜੀ ਸਾਹਿਬ ਦਾ ਪਾਠ ਵੀ ਕਰ ਲਿਆ, ਸਤਿਗੁਰੂ ਸੰਗਤ ਦੀ ਸੇਵਾ ਵੀ ਕਰ ਲਈ, ਹੁਣ ਸਤਿਗੁਰੂ ਆਖਰੀ ਬੇਨਤੀ ਜੇ, ਮੇਰੀ ਆਖਰੀ ਬੇਨਤੀ ਜੇ, ਕਿਹਾ ਤਾਂ ਭੋਲੇ ਭਾ ਸੀ, ਸਤਿਗੁਰੂ ਮੇਰੀ ਆਖਰੀ ਬੇਨਤੀ ਜੇ, ਸ਼ਾਇਦ ਮੇਰੇ ਖਿਆਲ ਦੇ ਨਾਲ ਗੁਰਮੁਖੋ ਇਹ ਵਾਕਈ ਭਾਈ ਲਹਿਣਾ ਜੀ ਦੀ ਗੁਰੂ ਨਾਨਕ ਜੀ ਨੂੰ ਆਖਰੀ ਬੇਨਤੀ ਸੀ। ਇਸ ਤੋਂ ਬਾਅਦ ਮੈਂ ਹੁਕਮ ਮੰਨਿਆ ਜੇ ਆਖਿਆ ਦੀ ਰੱਜਾ ਲੈਣਾ, ਕੱਪੜੇ ਧੋ ਕੇ ਆ ਸੱਤ ਵਜਨ ਜੀ, ਉਹ ਲੈਣਿਆ ਧਰਮਸ਼ਾਲਾ ਤੇ ਮੋਈ ਚੂਈ ਪਈ ਜਾ ਕੇ ਬਾਹਰ ਸੁੱਟ ਗਿਆ ਸੱਤ ਵਜਨ ਜੀ, ਲੈਣਿਆ ਸੰਗਤ ਅੱਜ ਦਰਖਤ ਤੇ ਚੜ ਜਾ, ਦਰਖਤ ਚਾਰ ਮਠਿਆਈਆਂ ਡਿੱਗਣਗੀਆਂ ਸੱਤ ਵਜਨ ਜੀ, ਬਾਬਾ ਸ਼੍ਰੀ ਚੰਦ ਜੀ ਨੇ ਆਖਿਆ, ਹੋਰ ਕਈਆਂ ਆਖਿਆ ਉਹ ਲੈਣਿਆ ਤੈਨੂੰ ਕੀ ਹੋਇਆ, ਦਰਖਤਾਂ ਤੇ ਕਦੀ ਮਠਿਆਈਆਂ ਡਿੱਗਦੀਆਂ ਨੇ? ਦਰਖਤਾਂ ਨੂੰ ਕਦੀ ਮਠਿਆਈਆਂ ਲੱਗਦੀਆਂ ਨੇ? ਦਰਖਤਾਂ ਤੇ ਕਦੇ ਮਠਿਆਈਆਂ ਨਹੀਂ ਲੱਗਦੀਆਂ। ਤਾਂ ਅੱਗੋਂ ਭਾਈ ਲੈਣਾ ਜੀ ਕਹਿੰਦੇ ਬੇਸ਼ੱਕ ਮਠਿਆਈਆਂ ਨਹੀਂ ਲੱਗਦੀਆਂ, ਨਾ ਲੱਗਣ, ਪਰ ਮੇਰੇ ਗੁਰੂ ਜੀ ਦਾ ਹੁਕਮ ਹੈ। ਸਤਿਗੁਰੂ ਜੀ ਸੰਗਤ ਦੀ ਸੇਵਾ ਵੀ ਕਰ ਲਈ, ਜੋ ਜੋ ਆਖਿਆ ਉਹ ਸਭ ਕੁਝ ਕਰ ਲਿਆ, ਪਿਛਲ ਦਾ ਜਾਗ ਵੀ ਪਿਆ, ਸ਼ਬਦ ਦੀ ਕਮਾਈ ਵੀ ਕਰ ਲਈ, ਨਦੀ ਤੇ ਇਸ਼ਨਾਨ ਵੀ ਕਰ ਲਿਆ, ਸਤਿਗੁਰੂ ਜੀ ਸੰਗਤ ਦੀ ਸੇਵਾ ਵੀ ਕਰ ਲਈ, ਜਪਜੀ ਸਾਹਿਬ ਦਾ ਪਾਠ ਵੀ ਕਰ ਲਿਆ, ਸਤਿਗੁਰੂ ਫਿਰ ਮਿਲੇਗਾ ਕੀ? ਗੱਜ ਕੇ ਆਖੋ ਸਤਨਾਮ। ਤੁਹਾਡੇ ਚੋਂ ਵੀ ਕਈ ਇਕੱਠੇ ਹੋਣਗੇ ਨਾ, ਜਿੱਦਾਂ ਭਾਈ ਸਾਹਿਬ ਜੀ ਨੇ ਆਖਿਆ ਅੰਮ੍ਰਿਤ ਵੇਲੇ ਜਾਗੋ ਜੀ, ਗੁਰਬਾਣੀ ਪੜ੍ਹੋ। ਤੇ ਕਈ ਵਾਰ ਮਨ ਦੇ ਵਿੱਚ ਆਉਂਦਾ, ਘਰ ਦਾ ਕੋਈ ਜੀ ਕਹਿ ਦਿੰਦਾ, ਤੁਸੀਂ ਸੰਗਤ 'ਚ ਜਾਂਦੇ ਹੋ ਕੀ ਮਿਲਦਾ ਹੈ ਤੁਹਾਨੂੰ, ਕੀ ਮਿਲਦਾ ਹੈ ਗੁਰਬਾਣੀ ਪੜ੍ਹਨਾ ਕੀ ਮਿਲੇਗਾ? ਤਾਂ ਅੱਗੋਂ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਜਦੋਂ ਭਾਈ ਲੈਣਾ ਜੀ ਨੇ ਆਖਿਆ ਮਿਲੇਗਾ ਕੀ, ਤੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਲੈਣਿਆ ਤੂੰ ਪਿਛਲੀ ਰਾਤ ਜਾਗੀ, ਨਦੀ ਤੇ ਇਸ਼ਨਾਨ ਕਰਕੇ ਆਈ, ਚੌਂਕੜਾ ਮਾਰੀ, ਸ਼ਬਦ ਦੀ ਕਮਾਈ ਕਰੀ, ਜਪਜੀ ਸਾਹਿਬ ਦਾ ਪਾਠ ਕਰੀ, ਫਿਰ ਸੰਗਤ ਦੀ ਸੇਵਾ ਕਰੀ, ਕਿੰਨਾ ਕੀ ਮਿਲੇਗਾ? ਉਹ ਜਦ ਲੈਣਿਆ ਤੂੰ ਫਿਰ ਮੇਰਾ ਹੀ ਰੂਪ ਹੋ ਜਾਏਗਾ। ਗੱਜ ਕੇ ਆਖੋ ਸਤਨਾਮ। ਇੱਕ ਦਿਨ ਗੁਰਮੁਖੋ ਫਿਰ ਭਾਈ ਲੈਣਾ ਜੀ ਸ਼ਬਦ ਦੀ ਕਮਾਈ ਕਰਨ ਦੇ ਸਦਕੇ ਗੁਰੂ ਨਾਨਕ ਦਾ ਹੀ ਰੂਪ ਬਣ ਕੇ ਧੰਨ ਗੁਰੂ ਅੰਗਦ ਦੇਵ ਜੀ ਬਣ ਗਏ। ਗੱਜ ਕੇ ਆਖੋ ਸਤਨਾਮ। ਦਿਲ ਕਰਦਾ ਇੱਥੇ ਪੰਕਤੀ ਪੜ੍ਹੀਏ, ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ। ਗੱਜ ਕੇ ਰਾਤ ਸਮਾਪਤੀ ਕਰਨ ਲੱਗਾ ਜੀ ਹੁਣ। ਜਿਨ ਹਰ ਜਪਿਆ ਸੇ ਹਰ ਹੋਏ, ਜਿਨ ਹਰ ਜਪਿਆ ਸੇ ਹਰ ਹੋਏ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ, ਸ਼ਬਦ ਦੀ ਕਮਾਈ ਦੇ ਸਦਕੇ ਗੁਰਮੁਖੋ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਮੁਖੋ ਖਾਲਸਾ ਜੀ ਦੇ ਸਹਿਯੋਗ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਗੁਰਮੁਖੋ ਜੇ 550 ਸਾਲਾਂ ਮਨਾ ਰਹੇ ਹੋ ਨਾ, ਗੁਰੂ ਨਾਨਕ ਦੇ ਸਿਧਾਂਤ ਨੂੰ ਸਮਝਿਓ। ਅਖੀਰਲੀ ਗੱਲ ਕਹਿ ਕੇ ਦਸ ਸਮਾਪਤੀ ਕਰੇ, ਕਿਤਾਬ ਸ਼ਾਇਦ ਤੁਸੀਂ ਪੜ੍ਹੀ ਹੋਵੇ ਗੁਰਮੁਖੋ, ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵੀਰ ਜੀ ਬੈਠੇ ਨੇ, ਭਾਈ ਸਾਹਿਬ ਜੀ ਬੈਠੇ ਨੇ ਗੁਰਮੁਖੋ, ਇਹਨਾਂ ਨੂੰ ਪਤਾ, ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਲਿਖੀ ਗੁਰਮੁਖੋ, ਨਾਮ ਹੈ ਅਸਤਮ ਬਲਬੀਰਾ, ਉਹ 'ਚ 8ਵੇਂ ਪਾਤਸ਼ਾਹ ਦੀਆਂ ਵਡੇਈਆਂ ਨੇ, ਕਦੀ ਕਿਤਾਬ ਲਿਆ ਕੇ ਪੜ੍ਹਿਓ। ਸ਼ੁਰੂ ਤੋਂ ਉਹਨਾਂ ਨੇ ਇੱਕ ਗੁਰੂ ਨਾਨਕ ਜੀ ਦਾ ਸਿਧਾਂਤ ਲਿਖਿਆ, ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜਦੋਂ ਕਰਤਾਰਪੁਰ ਬਾਬੇ ਨੇ ਖੇਤੀ ਕੀਤੀ ਨਾ, ਗੁਰੂ ਨਾਨਕ ਪਾਤਸ਼ਾਹ ਜੀ ਨੇ
ਉੱਥੇ ਹਲ ਵੀ ਵਾਹਿਆ, ਕਈ ਦਿਨ ਲੱਕੇ ਵੀ ਮੋੜੇ, ਤੇ ਕਹਿੰਦੇ ਸਵੇਰੇ ਸਤਸੰਗ ਹੁੰਦਾ ਸੀ, ਸ਼ਾਮ ਨੂੰ ਸਤਸੰਗ ਹੁੰਦਾ ਸੀ, ਤੇ ਜਦੋਂ ਸਵੇਰੇ ਸਤਸੰਗਤ ਦੀ ਸਮਾਪਤੀ ਹੋਣੀ, ਦੀਵਾਨ ਦੀ ਸਮਾਪਤੀ ਹੋਣੀ, ਤੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਨੇ ਮੋਢੇ ਤੇ ਕਹੀ ਪਾ ਲੈਣੀ ਤੇ ਖੇਤਾਂ ਵੱਲ ਜਾਣਾ ਕੰਮ ਕਰਨ। ਇੱਕ ਦਿਨ ਅੰਮ੍ਰਿਤ ਵੇਲੇ ਦੀਵਾਨ ਦੀ ਸਮਾਪਤੀ ਹੋਈ, ਮੇਰੇ ਬਾਬੇ ਨੇ ਮੋਢੇ ਤੇ ਕਹੀ ਰੱਖੀ, ਕਈ ਤਸਵੀਰਾਂ ਕਈ ਵਾਰ ਵੇਖੀਆਂ ਵਾਲੀਆਂ, ਤੇ ਖੇਤਾਂ ਵੱਲ ਗੁਰੂ ਨਾਨਕ ਪਾਤਸ਼ਾਹ ਤੁਰ ਪਏ ਜੀ ਕੁਝ ਸੰਗਤ ਨਾਲ, ਤੇ ਕੀ ਵੇਖਦੇ ਨੇ ਇੱਕ ਭਰਾ ਆਪਣੇ ਭਰੋਲੇ ਚੋਂ ਦਾਣੇ ਕੱਢ ਕੇ ਤੇ ਦੂਜੇ ਭਰਾ ਦੇ ਭਰੋਲੇ ਚ ਪਾ ਰਿਹਾ ਜੀ। ਗੁਰੂ ਨਾਨਕ ਪਾਤਸ਼ਾਹ ਉੱਥੇ ਖਲੋ ਗਏ, ਸਿਧਾਂਤ ਨੂੰ ਸਮਝਿਓ ਗੱਲ ਸਿਧਾਂਤ ਦੀ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਭਲਿਆ ਕੀ ਪਿਆ ਕਰਦਾ, ਦਸ ਗੱਲ ਛੁੱਟੀ ਕਰੇ ਮਹਾਰਾਜ, ਤੁਹਾਡੀ ਕਿਰਪਾ ਦੇ ਨਾਲ ਫਸਲ ਘਰ ਆਈ ਸੀ, ਇਹ ਮੇਰੇ ਵੱਡੇ ਭਰਾ ਦਾ ਭਰੋਲਾ, ਇਹ ਮੇਰਾ ਭਰੋਲਾ, ਫਸਲ ਦੀ ਵੰਡ ਹੋਈ ਬਰਾਬਰ, ਮੇਰੇ ਵੱਡੇ ਭਰਾ ਦਾ ਖਰਚਾ ਜ਼ਿਆਦਾ, ਜੇ ਉਦਾਂ ਮੈਂ ਉਹਦੀ ਮਦਦ ਕੀਤੀ ਤਾਂ ਉਹਨੇ ਮਦਦ ਲੈਣੀ ਨਹੀਂ ਮੇਰੇ ਕੋਲੋਂ, ਇਸ ਕਰਕੇ ਮੈਂ ਆਪਣੇ ਭਰੋਲੇ 'ਚੋਂ ਦਾਣੇ ਕੱਢ ਕੇ ਭਰਾ ਦੇ ਭਰੋਲੇ 'ਚ ਦਾਣੇ ਪਾ ਰਿਹਾ, ਤੁਹਾਡੀ ਸੰਗਤ ਕਰਕੇ ਇਹ ਕਿਰਪਾ ਹੋ ਗਈ, ਇਹ ਅਵਸਥਾ ਬਣ ਗਈ ਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਮਦਦ ਕਰਕੇ ਪਰਮੇਸ਼ੁਰ ਦੀ ਖੁਸ਼ੀ ਲਈ ਜਾ ਸਕਦੀ ਹੈ। ਅਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵਾਹ ਵਾਹ, ਇਹ ਹੈ ਸਿੱਖੀ। ਹੁਣ ਸ਼ਾਮ ਨੂੰ ਸਤਿਗੁਰੂ ਜੀ ਖੇਤਾਂ 'ਚੋਂ ਕੰਮ ਕਰਕੇ ਵਾਪਸ ਆ ਰਹੇ ਨੇ, ਹੁਣ ਕੀ ਵੇਖਦੇ ਨੇ, ਵੱਡਾ ਭਰਾ ਆਪਣੇ ਭਰੋਲੇ 'ਚੋਂ ਦਾਣੇ ਕੱਢ ਕੇ ਅਤੇ ਛੋਟੇ ਭਰਾ ਦੇ ਭਰੋਲੇ 'ਚ ਪਾ ਰਿਹਾ। ਹੁਣ ਗੁਰੂ ਨਾਨਕ ਪਾਤਸ਼ਾਹ ਫਿਰ ਉੱਥੇ ਖਲੋਗੇ, ਕਹਿੰਦੇ ਭਲਿਆ ਕੀ ਪਿਆ ਕਰਦਾ, ਸਤਿਗੁਰੂ ਫਸਲ ਘਰ ਆਈ ਸੀ, ਦਾਣੇ ਦੀ ਵੰਡ ਬਰਾਬਰ ਹੋਈ, ਆਪਣੇ ਭਰੋਲੇ 'ਚੋਂ ਦਾਣੇ ਕੱਢ ਕੇ ਛੋਟੇ ਭਰਾ ਦੇ ਭਰੋਲੇ 'ਚ ਪਾ ਰਿਹਾ, ਉਹਦਾ ਖਰਚਾ ਸਤਿਗੁਰੂ ਜ਼ਿਆਦਾ, ਉਹਦੇ ਬੱਚੇ ਪੜ੍ਹਦੇ ਵੀ ਨੇ, ਆਇਆ ਗਿਆ ਜ਼ਿਆਦਾ ਹੈ, ਇਸ ਕਰਕੇ ਜੇ ਉੱਦਾਂ ਮੈਂ ਉਹਦੀ ਮਦਦ ਕੀਤੀ ਉਹਨੇ ਮਦਦ ਲੈਣੀ ਨਹੀਂ, ਤੁਹਾਡੀ ਸੰਗਤ ਕਰਕੇ ਇਹ ਕਿਰਪਾ ਹੋ ਗਈ, ਕਿਸੇ ਨਾ ਕਿਸੇ ਢੰਗ ਨਾਲ ਮਦਦ ਕਰਕੇ ਪਰਮੇਸ਼ੁਰ ਦੀ ਖੁਸ਼ੀ ਲਈ ਜਾ ਸਕਦੀ ਹੈ, ਇਸ ਕਰਕੇ ਆਪਣੇ ਭਰੋਲੇ 'ਚ ਦਾਣੇ ਕੱਢ ਕੇ ਆਪਣੇ ਭਰਾ ਦੇ ਭਰੋਲੇ 'ਚ ਪਾ ਰਿਹਾ, ਉਹ ਕਿਤੇ ਗਿਆ ਹੋਇਆ। ਅਤੇ ਗੁਰੂ ਨਾਨਕ ਪਾਤਸ਼ਾਹ ਬੜੇ ਪ੍ਰਸੰਨ ਹੋਏ, ਕਹਿੰਦੇ ਇਹ ਹੈ ਸਿੱਖੀ, ਇਹ ਸਿਧਾਂਤ ਸੀ ਬਾਬੇ ਦਾ। ਅੱਜ ਕੀ ਹੋ ਰਿਹਾ, ਗੁਰਮੁਖੋ ਦਾਸ ਅੱਗੇ ਵੀ ਬੇਨਤੀ ਕਰਦਾ ਹੁੰਦਾ, ਅੱਜ ਕੀ ਹੋ ਰਿਹਾ, ਕੋਈ ਬੰਦਾ ਸੀ ਨਾ ਗੁਰਮੁਖ ਘਰ ਆਇਆ, ਮਠਿਆਈ ਦਾ ਡੱਬਾ ਫੜਿਆ ਹੋਇਆ, ਘਰ ਵਾਲੀ ਜੀ ਕਹਿੰਦਾ ਬੱਚੇ ਨੂੰ, ਕਹਿੰਦਾ ਭਾਗਵਾਨੇ ਭਾਗਵਾਨੇ, ਵਧਾਈ ਹੋਵੇ ਵਧਾਈ ਹੋਵੇ, ਕਹਿੰਦੀ ਕਾਹਦੀ ਵਧਾਈ, ਪਹਿਲਾਂ ਮੂੰਹ ਮਿੱਠਾ ਕਰੋ, ਡੱਬਾ ਖੋਲਿਆ ਛੇਤੀ ਛੇਤੀ, ਅੱਲਾ ਪਹਿਲਾਂ ਮੂੰਹ ਮਿੱਠਾ ਕਰੋ, ਕਹਿੰਦੀ ਮੂੰਹ ਵੀ ਮਿੱਠਾ ਕਰਦੇ ਹਾਂ, ਵਧਾਈ ਕਾਹਦੀ ਦੱਸ ਤੁਸੀਂ, ਪਹਿਲਾਂ ਮੂੰਹ ਮਿੱਠਾ ਕਰੋ, ਬੱਚਿਆਂ ਵੀ ਬੱਚੇ ਮੂੰਹ ਮਿੱਠਾ ਕਰੋ, ਬੱਚਿਆਂ ਦਾ ਮੂੰਹ ਮਿੱਠਾ ਕਰਾਇਆ, ਘਰ ਦੀ ਦੇਵੇ ਕਰਾਇਆ, ਉਹ ਦੱਸੋ ਜੀ ਵਧਾਈ ਕਾਹਦੀ, ਕਹਿੰਦਾ ਅੱਜ ਮੇਰੀ 1000 ਰੁਪਇਆ ਤਨਖਾਹ ਵੱਧ ਗਈ। ਉਹ ਹੀ ਬੰਦਾ ਜਿੱਥੇ ਸਿਧਾਂਤ ਨਹੀਂ, ਜਿੱਥੇ ਗੁਰੂ ਨਾਨਕ ਦੀ ਸਿੱਖੀ ਨਹੀਂ, ਅੱਜ ਇਹ ਚੀਜ਼ ਘਰਾਂ 'ਚ ਲੈ ਕੇ ਜਾਣੀ, ਗੁਰਮੁਖੋ ਇਹ ਸਾਰੇ ਗੁਰਮੁਖ ਪਿਆਰੇ ਅੱਜ ਇਹ ਸਮਾਗਮ ਕਰਵਾ ਰਹੇ ਨਾ, ਬਸ ਇਹ ਚੀਜ਼ ਪਕੜਿਓ। ਦਹਾਂ ਕੁ ਦਿਨਾਂ ਬਾਅਦ ਉਹ ਬੰਦਾ ਵਾਪਸ ਆਇਆ, ਮੂੰਹ ਲਮਕਾਇਆ, ਆ ਕੇ ਸੋਫੇ 'ਤੇ ਬੈਠ ਗਿਆ, ਘਰ ਵਾਲੀ ਕਹਿੰਦੀ ਕੀ ਗੱਲ, ਸਿਹਤ ਠੀਕ ਆ, ਠੀਕ ਆ, ਕੀ ਗੱਲ, ਪਾਣੀ ਲੈ ਕੇ ਆਵਾਂ, ਰਹਿਣ ਦੇ, ਪ੍ਰਸ਼ਾਦਾ ਲਿਆਵਾਂ, ਭੁੱਖ ਨਹੀਂ ਹੈਗੀ, ਕਹਿੰਦੀ ਗੱਲ ਕੀ, ਸਿਹਤ ਤੁਹਾਡੀ ਠੀਕ ਹੈ, ਪਾਣੀ ਤੁਸੀਂ ਨਹੀਂ ਪੀ ਰਹੇ ਹੋ, ਪ੍ਰਸ਼ਾਦਾ ਤੁਸੀਂ ਨਹੀਂ ਛਕਦੇ, ਬਈ ਗੱਲ ਕੀ ਆ, ਕੀ ਗੱਲ, ਜਿਹੜੀ 10 ਦਿਨ ਪਹਿਲਾਂ ਤਨਖਾਹ ਵਧੀ ਸੀ 1000 ਰੁਪਇਆ, ਉਹ ਵਧੀ ਨਹੀਂ, ਭੁਲੇਖਾ ਲੱਗਾ ਸੀ, ਵਧੀ ਨਹੀਂ, ਉਹ ਤਾਂ ਵਧੀ ਆ, ਕਹਿੰਦੀ ਫਿਰ ਮੂੰਹ ਕਿਉਂ ਲਮਕਾਇਆ, ਅਜੇ ਟੈਨਸ਼ਨ ਕਾਹਦੀ ਆ, ਐਡੀ ਚਿੰਤਾ ਕਾਹਦੀ ਆ, ਦੱਸੋ, ਕਹਿੰਦਾ ਕੁਝ ਨਹੀਂ, ਕਹਿੰਦੀ ਦੱਸੋ ਸੀ, ਐਨੀ ਟੈਨਸ਼ਨ ਤੁਹਾਡੇ ਚਿਹਰੇ 'ਤੇ, ਐਡੀ ਚਿੰਤਾ, ਦੱਸੋ ਸੀ, ਕਹਿੰਦਾ ਨਾਲ ਦੇ ਭਰਾ ਦਾ, ਗੁਆਂਢੀ ਦਾ ਜਿਹੜਾ ਮੇਰਾ ਭਰਾ, ਉਹਦੀ 2000 ਤਨਖਾਹ ਵੱਧ ਗਈ ਹੈ, ਗੱਜ ਕੇ ਆਖੋ ਸਤਨਾਮ, ਕਹਿੰਦੀ ਤੁਹਾਡਾ ਤਾਂ 1000 ਵਧਿਆ ਨਾ, ਕਹਿੰਦੇ ਕਹਿੰਦਾ ਉਹ ਤਾਂ ਵਧੀ ਆ, ਮੇਰਾ 1000 ਵਧਿਆ ਵਾ, ਅਤੇ ਕਹਿੰਦੀ ਫਿਰ ਤੁਹਾਨੂੰ ਕਾਹਦੀ ਟੈਨਸ਼ਨ ਹੈ, ਕਹਿੰਦਾ ਇਹੋ ਟੈਨਸ਼ਨ ਬਣ ਗਈ ਹੈ, ਉਹਦਾ 2000 ਕਿਉਂ ਵੱਧ ਗਿਆ, ਗੱਜ ਕੇ ਆਖੋ ਸਤਨਾਮ। ਗੁਰਮੁਖੋ ਜਿੱਥੇ ਗੁਰੂ ਨਾਨਕ ਦੀ ਸਿੱਖੀ ਹੈ ਉੱਥੇ ਇਹ ਚੀਜ਼ਾਂ ਨਹੀਂ ਹੈਗੀਆਂ, ਉੱਥੇ ਇਹ ਚੀਜ਼ਾਂ ਨਹੀਂ। ਅੱਜ ਅਰਦਾਸ ਕਰਿਓ, ਮਹਾਰਾਜ ਤੁਹਾਡਾ 550 ਸਾਲਾਂ ਮਨਾ ਰਹੇ, ਕਿਰਪਾ ਕਰਿਓ ਸਤਿਗੁਰੂ ਜੀ, ਕਿਰਪਾ ਕਰਿਓ, ਬਖਸ਼ਿਸ਼ ਕਰਿਓ, ਸਾਡੇ ਅੰਦਰ ਤੁਹਾਡੇ ਸਿਧਾਂਤ ਆ ਜਾਣ, ਸਾਡੇ ਘਰਾਂ 'ਚ ਸਤਿਗੁਰੂ ਤੇਰੇ ਸਿਧਾਂਤ ਆ ਜਾਣ, ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਅਗਾਣੇ ਗੁਰਮੁਖ ਹੋ ਜਾਂਦੇ। ਗੁਰਮੁਖ ਪਿਆਰੇ ਵੀ ਬੈਠੇ ਨੇ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਦਾ ਬਹੁਤ ਧੰਨਵਾਦ, ਜਿਹਨਾਂ ਨੇ ਆਪ ਸੰਗਤਾਂ ਦਰਸ਼ਨ ਕਰਾਏ ਗੁਰਮੁਖੋ, ਅਤੇ ਗਲਤੀ ਮੇਰੀ ਸੀ ਗੁਰਮੁਖੋ, ਮੈਨੂੰ ਸਮੇਂ ਦਾ ਭੁਲੇਖਾ ਲੱਗ ਗਿਆ ਸੀ, ਸਰਦਾਰ ਬ੍ਰਹਮਜੀਤ ਸਿੰਘ ਜੀ, ਖਾਲਸਾ ਜੀ ਦਾ ਕੋਈ ਇਹਨਾਂ ਦਾ ਵੀ ਨਹੀਂ ਗੁਰਮੁਖੋ,
ਮੈਨੂੰ ਸਮੇਂ ਦਾ ਭੁਲੇਖਾ ਲੱਗ ਗਿਆ ਸੀ। ਚਲੋ ਜਿਵੇਂ ਗੁਰੂ ਨੇ ਕਿਰਪਾ ਕੀਤੀ ਤੁਹਾਡੇ ਦਰਸ਼ਨ ਗੁਰਮੁਖ ਹੁੰਦੇ ਰਹੇ ਅਤੇ ਗੁਰਮੁਖਾਂ ਨੇ ਵੀ ਬੈਠ ਕੇ, ਭਾਈ ਗੁਰਪ੍ਰੀਤ ਸਿੰਘ ਲਾਂਡਰਾ ਵੀ ਜੀ ਨੇ, ਉਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ, ਬਹੁਤ ਪਿਆਰ ਕਰਦੇ ਨੇ ਗੁਰਮੁਖ, ਉੱਥੇ ਵੀ ਸਾਡੇ ਸਮਾਗਮਾਂ 'ਚ ਆ ਕੇ ਹਾਜ਼ਰੀਆਂ ਭਰਦੇ ਨੇ। ਗੁਰੂ ਕਿਰਪਾ ਕਰੀ, ਸਭ ਤੋਂ ਜ਼ਿਆਦਾ ਧੰਨਵਾਦ ਗੁਰਮੁਖ, ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਅਤੇ ਸਤਿਗੁਰੂ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ, ਅੱਜ ਬਾਬੇ ਦਾ 550 ਸਾਲਾਂ ਮਨਾ ਰਹੇ ਹੋ, ਬਾਬਾ ਕਿਰਪਾ ਕਰੇ ਸਾਡੇ ਘਰ ਬਾਬੇ ਦਾ ਸਿਧਾਂਤ ਆ ਜਾਵੇ। ਆਓ ਜੀ ਦਾਦ ਦੀਆਂ ਭੁੱਲਾਂ ਬਖਸ਼ੋ, ਜੇ ਬਖਸ਼ਦੇ ਹੋ ਦੋਵੇਂ ਹੱਥ ਜੁੜ ਕੇ ਦਿਓ ਸੀਸ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।